ਅਸਲਾਮ ਅਲੈਕੁਮ ਦੋਸਤੋ, ਮੈਂ ਤੁਹਾਡਾ ਮੇਜ਼ਬਾਨ ਰਜਬ ਅਲੀ, ਤੁਸੀਂ ਵੇਖ ਰਹੇ ਨੀਲੀ ਪੰਜਾਬ ਟੀਵੀ। ਸਭ ਤੋਂ ਪਹਿਲੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਾਨ ਦਬਾ ਕਰੋ ਓਕੇ, ਤਾਂ ਕਿ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਦੋਸਤੋ, ਜਿਵੇਂ ਕਿ ਅਸੀਂ ਮੱਝਾਂ ਦੀਆਂ ਗਾਵਾਂ ਦੀ ਵੀਡੀਓ ਅਪਲੋਡ ਕਰ ਰਹੇ ਹਾਂ, ਅੱਜ ਅਸੀਂ ਤੁਹਾਡੇ ਵਾਸਤੇ ਤਿੰਨ ਮੱਝਾਂ ਨੇ ਜਿਹਨਾਂ ਵੀਡੀਓ ਲੈ ਰਹੀਆਂ, ਦੋ ਸਈਆਂ ਨੇ ਇੱਕ ਗੱਭਣ ਨੇ। ਮੇਰਾ ਕੈਮਰਾਮੈਨ ਤੋਂ ਸਲੀਆਂ ਮੱਝ ਬਹਾਵੇਗਾ, ਉਸ ਤੋਂ ਬਾਅਦ ਮਾਰਕਾ ਗੱਲ ਕਰਾਂਗੇ। ਦੋਸਤੋ, ਇਹ ਦੇਖ ਸਕਦੇ ਮਾਸ਼ਾਅੱਲਾ, ਮੋਟ ਮੋਟ ਥਾਂ ਗਿੱਠ ਗਿੱਠ ਥਾਣਾ 'ਚ ਗੁਰਲਾਂ ਨੇ, ਮਾਸ਼ਾਅੱਲਾ ਹਰ ਪਾਸੋਂ ਮੱਝਾਂ ਸੋਹਣੀਆਂ, ਮੱਥਾ ਚਿੱਟਾ, ਗੋਬਿੰਦ ਸਿੰਘ ਨੇ ਸਾਫ ਸੁਥਰੀਆਂ ਮੱਝਾਂ ਜਨਾਬ, ਕਾਲੀ ਸਿਆਹ ਮੱਝ, ਮੱਥਾ ਚਿੱਟਾ, ਪੂਛਲ ਚਿੱਟੀ, ਚੰਗੇ ਹਵਾਨੇ, ਮਾਸ਼ਾਅੱਲਾ ਸੋਹਣੀਆਂ ਮੱਝਾਂ ਜਨਾਬ। ਮੇਰਾ ਕੈਮਰਾਮੈਨ ਕਹੂੰਗੀ ਇੱਕ ਇੱਕ ਚੀਜ਼ ਵਿਖਾਵੇਗਾ, ਹਰ ਚੀਜ਼ ਤਸੱਲੀ ਨਾਲ, ਕੋਈ ਚੀਜ਼ ਇਨਸ਼ਾਅੱਲਾ ਰਹਿਣ ਨਹੀਂ ਦੇਵਾਂਗੇ, ਤਾਂ ਕਿ ਕੋਈ ਇਹ ਨਾ ਕਹੇ ਕਿ ਯਾਰ ਫਲਾਂ ਚੀਜ਼ ਸਾਨੂੰ ਨਜ਼ਰ ਨਹੀਂ ਆਈ, ਚਿੱਟੀਆਂ ਸਪੈਰ ਰੱਖਾਂ ਨੇ, ਮਾਸ਼ਾਅੱਲਾ ਸੋਹਣੀਆਂ ਛੱਡ ਦੋ। ਦੂਸਰੀ ਹਵਾ 'ਚ ਦੋ ਸੌ ਦੋਸਤੋ, ਇਹ ਦੂਸਰੇ ਨੰਬਰ 'ਤੇ ਇੱਕ ਮੱਝ ਆ ਗਈ, ਕਾਲੀਆਂ ਸਿਆਹ ਅੱਖਾਂ ਨੇ, ਕਾਲੀ ਸਿਆਹ ਬੂਥੀ, ਕਾਲੇ ਸ਼ਾਹ ਪੈਰ, ਸ਼ਾਹ ਕਾਲੀ ਸਿਰਫ ਦੋਂਬ ਮਾੜੀ ਜਿਹੀ ਚਿੱਟੀ ਅਤੇ ਦੋਂਬ ਜ਼ਮੀਨ ਨਾਲ ਥੱਲੇ ਲੱਗਦੀ ਜਨਾਬ ਦਿੰਦੀ। ਦੋਸਤੋ, ਦੇਖ ਸਕਦੇ ਗਿੱਠ ਗਿੱਠ ਥਾਣਾ 'ਚ ਵਿਰਲਾਂ, ਮੁੱਠ ਮੁੱਠ ਦਾ ਥਾਣ ਹੈ, ਕੁਛ ਦੇਖੋ ਦੋਂਬੇ ਦੀ ਥੱਲੇ ਜਨਾਬ ਜ਼ਮੀਨ 'ਤੇ ਲੱਗ ਰਹੀ, ਇੰਨੀ ਲੰਮੀ ਪਿਓਰ ਨੀਲੀ ਦੀ ਮੱਝ ਨੂੰ ਕਹਿੰਦੇ ਨੇ। ਦੇਖ ਸਕਦੇ ਮਾਸ਼ਾਅੱਲਾ ਹਰ ਪਾਸੋਂ ਸੋਹਣੀਆਂ ਸਾਫ ਸੁਥਰੀਆਂ ਚੰਗੀਆਂ ਮੱਝਾਂ ਜਨਾਬ, ਦੁੱਧ ਵਾਲੀਆਂ ਚੰਗੀਆਂ ਨਸਲੀ। ਮੇਰਾ ਕੈਮਰਾਮੈਨ ਤੁਹਾਨੂੰ ਤਸੱਲੀ ਨਾਲ ਦੀ ਹਰ ਇੱਕ ਇੱਕ ਚੀਜ਼ ਦਿਖਾਵੇਗਾ। ਇਹ ਦੋਨੋਂ ਮੱਝਾਂ ਦੋਸਤੋ ਸੂਈਆਂ ਹੋਈਆਂ ਨੇ, ਅਸੀਂ ਜਨਾਬ ਪੈ ਜਾਣ, ਇਹ ਪਹਿਲੇ ਉਹ ਪਰਲੀ ਮੱਝ ਛੱਡ ਕੇ ਹਾਂ, ਅਸੀਂ ਜਨਾਬ ਹਰ ਚੀਜ਼ ਤੁਹਾਨੂੰ ਇਹਨਾਂ ਦੀ ਤਸੱਲੀ ਨਾਲ ਵਿਖਾਵਾਂਗੇ, ਫਿਰ ਇਹਨਾਂ ਦੇ ਬੱਚੇ ਵਿਖਾਵਾਂਗੇ ਅਸੀਂ ਜਨਾਬ, ਅਗਰ ਮਗਰ ਕੱਟੀਆਂ ਨੇ ਜਾਂ ਕੱਟੇ ਨੇ, ਉਸ ਤੋਂ ਬਾਅਦ ਇੱਕ ਨਾਲ ਹੀ ਮੱਝ ਸੂਣ ਵਾਲੀ ਖੜੀ, ਉਹ ਵੀ ਦਿਖਾਵਾਂਗੇ ਜਨਾਬ। ਇਹ ਦੋਸਤੋ ਪਹਿਲੇ ਨੰਬਰ ਵਾਲੀ ਜਿਹੜੀ ਚੋਟੀ ਜਨਾਬ ਅਸੀਂ ਤੋੜ ਕੇ ਵਿਖਾ ਰਹੇ ਹਾਂ, ਬਾਕੀਆਂ ਦਾ ਕਿੰਨਵਾਂ ਸੁਭਾਅ ਜਾਂ ਕੀ ਹਿਸਾਬ ਕਿਤਾਬ ਹੈ, ਹਰ ਚੀਜ਼ ਅਸੀਂ ਮਾਲਕ ਕੋਲੋਂ ਪੁੱਛਾਂਗੇ, ਤਸੱਲੀ ਨਾਲ ਕਰਕੇ ਹਰ ਚੀਜ਼ ਨਹੀਂ ਪੁੱਛਾਂਗੇ ਜਨਾਬ। ਚੱਲ ਲੈ ਆਓ ਜਨਾਬ। ਦੋਸਤੋ, ਇਹ ਦੇਖ ਸਕਦੇ ਜੇ ਮਾਸ਼ਾਅੱਲਾ, ਕੋਈ ਸਰਨੀ ਵਾਹ ਨਹੀਂ, ਕੋਈ ਹਿਸਾਬ ਕਿਤਾਬ ਬਿਲਕੁਲ ਸੈੱਟ ਨਹੀਂ, ਕੋਈ ਫਾਲਟ ਨਹੀਂ ਹੈਗਾ ਜਨਾਬ, ਪਿਛਲਾ ਖੁਰ ਮਾੜਾ ਆ ਜਾ ਕਹਿੰਦਾ ਚਿੱਟਾ, ਪਸ਼ਮ ਅਤੇ ਮਾਸ਼ਾਅੱਲਾ ਵੱਡੀ ਵੱਡੀ ਪਸ਼ਮ ਵਾਲੀ ਮੱਝ ਹੈ ਜਨਾਬ। ਹੁਣ ਜਨਾਬ ਅਸੀਂ ਤੁਹਾਨੂੰ ਉਹ ਮਾਲਕ ਬਣ ਲੈਂਦਾ ਅਤੇ ਦੂਸਰੇ ਨੰਬਰ ਵਾਲੀ ਛੱਡ ਕੇ ਵਿਖਾਉਣੇ ਹਾਂ, ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਵਿਖਾਵਾਂਗੇ। ਇਹ ਦੂਸਰੇ ਨੰਬਰ ਵਾਲੀ ਦਾ ਬੱਚਾ ਕਿਹੜਾ? ਪਹਿਲੇ ਨੰਬਰ ਵਾਲੀ ਜਿਹੜੀ ਪਹਿਲੇ ਛੱਡ ਕੇ ਬੈਠਾ, ਜਿਹੜਾ ਬੈਠਾ ਇਹ ਕੱਟੀ ਕਿ ਕੱਟਾ ਦੋਸਤ? ਠੀਕ ਹੈ, ਬਾਅਦ 'ਚ ਵਿਖਾਉਣੇ ਨਹੀਂ ਦੋਵਾਂ ਨੇ ਕੱਟੇ ਨੇ, ਠੀਕ ਹੋ। ਦੋਸਤੋ, ਇਹ ਦੇਖ ਸਕਦੇ ਜੀ ਮਾਸ਼ਾਅੱਲਾ, ਚੰਗੀ ਦੁੰਬ ਲੰਮੀ ਜ਼ਮੀਨ ਨਾਲ ਲੱਗ ਰਹੀ ਜਨਾਬ, ਗਿੱਠ ਗਿੱਠ ਥਾਂ 'ਚ ਗਿਰਲਾਂ ਨੇ, ਅੱਗੇ ਪਿੱਛੇ ਜਵਾਨਾ ਚੰਗਾ ਮੱਝ ਐਸ ਨੇ ਕੱਢਿਆ, ਹਰ ਪਾਸੋਂ ਕਾਲੀ ਸਿਆਹ ਮੱਝ ਬਿਲਕੁਲ। ਲੈ ਆਓ ਜਨਾਬ, ਦੇਖ ਸਕਦੇ ਮਾਸ਼ਾਅੱਲਾ, ਮੱਥਾ ਕਾਲਾ, ਹਰ ਪਾਸੋਂ ਕਾਲੀ, ਖੁਰ ਵੀ ਕਾਲੇ, ਸਿਰਫ ਦੁੰਬ ਹੀ ਚਿੱਟਿਆ ਜਨਾਬ, ਅਤੇ ਮੁੱਠ ਮੁੱਠ ਥਾਂ ਗਿੱਠ ਗਿੱਠ ਥਾਣਾਂ 'ਚ ਗਿਰਲਾਂ ਨੇ, ਬਾਕੀ ਹਰ ਗਰੰਟੀ ਥਾਂ ਚੱਡੇ ਦੀ ਜਿਹੜੀ ਮਾਲਕ ਕੋਲੋਂ ਲਵਾਂਗੇ ਜਨਾਬ ਆਪਾਂ। ਅਤੇ ਇਹ ਤੀਸਰੇ ਨੰਬਰ ਵਾਲੀ ਮੱਝ ਵਿਖਾ ਜਿਹੜੀ ਗੱਭਣ, ਇਹ ਦੋਸਤੋ ਗੱਭਣ ਮੱਝ, ਮਾਸ਼ਾਅੱਲਾ ਚੰਗੀ ਮੱਝ, ਚਿੱਟੀਆਂ ਸ਼ਪੈਦ ਅੱਖਾਂ, ਲੰਮੀ ਬੂਥੀ, ਗੋਲ ਸਿੰਘ ਮੁੰਦਰੀ ਰੰਗ, ਪਤਲੀ ਬੂਥੀ ਜਨਾਬ, ਇਹ ਵੀ ਮਾਸ਼ਾਅੱਲਾ ਮੁੱਠ ਮੁੱਠ ਦਾ ਥਾਂ ਹੈ, ਗਿੱਠ ਗਿੱਠ ਕਹਿੰਦੇ ਥਾਣਾਂ 'ਚ ਗਿਰਲਾਂ ਨੇ, ਮਾਸ਼ਾਅੱਲਾ ਸੋਹਣੀ ਮੱਝ, ਇੱਕੋ ਜਿਹੇ ਥਾਂ ਨੇ ਜਨਾਬ। ਇਹ ਤਸੱਲੀ ਨਾਲ ਜਿਹੜਾ ਨਾ ਮੇਰਾ ਕੈਮਰਾਮੈਨ ਤੁਹਾਨੂੰ ਵਿਖਾ ਰਿਹਾ, ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਦੋ ਨੁਕਸ ਜਾਂ ਕੋਈ ਹਿਸਾਬ ਕਿਤਾਬ ਹਰ ਚੀਜ਼ ਤੁਹਾਨੂੰ ਨਜ਼ਰ ਆ ਜਾਵੇ। ਦੋਸਤੋ, ਮਾਸ਼ਾਅੱਲਾ ਇਹਦੀ ਕਾਲੀ ਸ਼ਾਹ ਮੱਝ ਹੈ ਜਨਾਬ, ਹਰ ਪਾਸੋਂ ਇਹਦੀ ਸੋਹਣੀ ਹੈ, ਅਤੇ ਗੱਭਣ ਹੈਗੀ ਜਨਾਬ, ਇਹਦਾ ਮੱਥਾ ਕਾਲਾ, ਹਰ ਪਾਸੋਂ ਕਾਲੀ ਸ਼ਾਹ ਹੈ, ਮਾਸ਼ਾਅੱਲਾ ਸੋਹਣੀ ਹੈ, ਸਾਫ਼ ਸੁਥਰੀ, ਟੋਰ ਕੇ ਤੁਹਾਨੂੰ ਵਿਖਾ ਤੀ, ਚਿੱਠੀਆਂ ਸ਼ਪੈਦ ਇਹਦੀਆਂ ਅੱਖਾਂ ਨੇ, ਥੋੜ੍ਹਾ ਜਿਹਾ ਪੁੱਛ ਲੈਂਦਾ ਛੋਟਾ। ਅਤੇ ਬਾਕੀ ਜਨਾਬ ਹੁਣ ਅਸੀਂ ਤੁਹਾਨੂੰ ਤਸੱਲੀ ਕਰਾ ਦਿਓ, ਇਹ ਦੋਸਤੋ ਦੇਖ ਸਕਦੇ ਮਾਸ਼ਾਅੱਲਾ ਜਿਵੇਂ ਹਵਾਨਾ ਹੁੰਦਾ ਨਾ, ਬਿਲਕੁਲ ਬਰਾਬਰ ਹਵਾਨਾ, ਤਾਂ ਪੈਰ ਥੋੜ੍ਹਾ ਜਿਹਾ ਸਾਈਡ 'ਤੇ ਕਿੰਨੀ ਖੜੀ, ਬਰਾਬਰ ਕਰਾਓ ਨਾ ਪੈਰ, ਮੈਂ ਬਿਲਕੁਲ ਦੋਸਤੋ ਦੇਖ ਸਕਦੇ ਜੀ, ਚੰਗਾ ਹਵਾਨਾ, ਹਰ ਪਾਸੋਂ ਪੂਰਾ ਸਾਫ਼ ਸੁਥਰੀ ਚੋਟੀ ਜੀ, ਚਿੱਟੀਆਂ ਸਫੈਦ ਅੱਖਾਂ, ਮਾਸ਼ਾਅੱਲਾ ਚਮਕਦੀਆਂ ਬਿੱਲੀਆਂ ਅੱਖਾਂ ਦੀ ਮੱਝ। ਅਤੇ ਇਹ ਜਨਾਬ ਇਹਨਾਂ ਦੇ ਜਿਹੜੇ ਨਾ ਬੱਚੇ ਵਿਖਾ, ਜਿਹੜਾ ਪਹਿਲੇ ਉਹਨਾਂ ਦੇ ਪਹਿਲੀ ਚੋਟੀ ਦਾ ਅਤੇ ਦੂਸਰੀ ਚੋਟੀ ਦਾ, ਇਹ ਜਨਾਬ ਜਿਹੜੀ ਪਹਿਲੇ ਨੰਬਰ 'ਤੇ ਵਿਖਾਈ ਸੀ, ਇਹ ਉਹਦੇ ਮਗਰ ਕੱਟਿਆ ਮਾੜੀ ਜੀ ਬੁੱਕ, ਐਨੀ ਅੱਗੋਂ ਮੂੰਹ ਮਾੜਾ ਜਾਂ ਬੱਗਾ ਜਿਹਾ, ਇਹ ਦੂਸਰੇ ਨੰਬਰ ਵਾਲੀ ਦਾ ਜਨਾਬ ਇਹ ਵੀ ਕੱਟਾ ਜੀ, ਇਹ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ? ਇਹਨੂੰ ਆਏ ਸੱਤਵਾਂ ਅੱਠਵਾਂ ਦਿਨ, ਉਹਨੂੰ ਚੌਥਾ ਦਿਨ। ਅੱਛਾ, ਉਹਨੇ ਸੱਤਵਾਂ ਅੱਠਵਾਂ ਦਿਨ ਅਤੇ ਇਹਨੂੰ ਚੌਥਾ ਦਿਨ, ਇੱਥੇ ਆ ਜਾਓ ਜਨਾਬ, ਪਹਿਲੇ ਨੰਬਰ ਵਾਲੀ ਤੋਂ ਆਪਾਂ ਸ਼ੁਰੂ ਕਰ ਲੈਂਦੇ ਹਾਂ, ਇਹਨਾਂ ਦਾ ਜਿਹੜਾ ਸਾਬਤਾ ਹੈਗਾ ਨਾ ਸਾਰਾ ਸਾਨੂੰ ਦੱਸ ਦਿਓ।
ਅਸਲਾਮ ਵਾਲੇਕੁਮ ਵਾਲੇਕੁਮ ਅੱਛਾ ਭਾਈ ਜਾਨ ਇਹ ਦੱਸੋ ਕਿ ਕਿੰਨੇ ਦਿਨ ਹੋ ਗਏ ਇਸ ਮੱਝ ਪਈ ਇਹਨੂੰ ਚੌਥਾ ਦਿਨ ਦੂਸਰਾ ਸੁਗਾ ਅੱਛਾ ਕਿੰਨਾ ਦੁੱਧ ਦਿੰਦੀ ਪੀ ਦੋ ਟਾਈਮਾਂ ਦਾ ਥੱਲੇ 16 ਸਿਰ ਹੈਗਾ ਪੱਕਾ ਦੁੱਧ 16 ਸਿਰ ਚਵਾ ਕੇ ਦਿਓਗੇ ਚਵਾ ਕੇ ਇਨਸ਼ਾਅੱਲਾ ਠੰਡਾ ਠੀਕ ਹੋ ਗਿਆ ਇਹਨੇ ਮਗਰ ਕੱਟਿਆ ਮਗਰ ਕੱਟਿਆ ਚੌਥਾ ਦਿਨ ਸੂਈ ਨੇ ਤੇ 16 ਕਿਲੋ ਦੁੱਧ ਠੰਡਾ ਚਵਾ ਕੇ ਦਿਓਗੇ ਹਾਂ ਤੇ ਦੂਜਾ ਹੀ ਸੂਈ ਠੰਡਾ ਦੂਜਾ ਸੁਗਾ ਸੂਈ ਦੋਸਤੋ ਕਹਿ ਰਹੇ ਨੇ ਕਿ ਦੂਸਰਾ ਸੁਗਾ 16 ਕਿਲੋ ਦੁੱਧ ਠੰਡਾ ਚਵਾ ਕੇ ਦਿਆਂਗੇ ਤੇ ਚੌਥਾ ਦਿਨ ਸੂਈ ਨੂੰ ਮਗਰ ਇਹਦੇ ਕੱਟਿਆ ਇਹਦੀ ਭਾਈ ਜਾਨ ਮੁਨਾਸਬ ਦੀ ਕੀਮਤ ਦੱਸ ਮੁਨਾਸਬ ਦੀ ਕੀਮਤ ਕਿੰਨੀ ਕਰ ਲਾਂਗੇ ਦੂਸਰੇ ਨੰਬਰ ਵਾਲੀ ਜੀ 260,000 ਕੀਮਤ ਹੈ ਪਿਆਰ ਮੁਹੱਬਤ ਕਹਿੰਦੇ ਨੇ ਕਰ ਲਾਂਗੇ ਜੀ ਤੇ ਇਹਦੇ ਥੱਲੇ ਵੀ 16 ਲੀਟਰ ਦੁੱਧ ਠੰਡਾ ਕਹਿੰਦੇ ਨੇ ਕਿ ਚਵਾ ਕੇ ਦਿਆਂਗੇ ਅੱਗੇ ਜਨਾਬ ਤੀਸਰੇ ਨੰਬਰ ਵਾਲੀ ਜਿਹੜੀ ਗੱਭਣ ਮੱਝ ਇਹਦਾ ਦੱਸੋ ਕਿ ਐਸ ਜਿਹੜੀ ਇਹ ਝੋਟੀ ਤੀਸਰੇ ਨੰਬਰ ਵਾਲੀ ਇਹਨਾਂ ਵੀ ਦੂਜਾ ਹੀ ਸੋਣਾ ਇਹਨਾਂ ਵੀ ਦੂਸਰਾ ਸੋਣਾ ਠੀਕ ਹੋ ਗਿਆ ਕਿੰਨੇ ਕੁ ਦਿਨ ਲੈ ਜਾਏਗੀ ਸੋਣਾ ਦੋਸਤੋ ਉਹ ਆ ਮੱਝ ਨੀਲੀ ਰਾਵੀ ਦੀ ਏ ਉਹ ਨੀਲੀ ਦਰਿਆ ਤੋਂ ਲਿਆਂਦੀਆਂ ਨੇ ਦੋਵੇਂ ਮੱਝਾਂ ਇਹਦੀ ਮੁਨਾਸਬ ਦੀ ਕੀਮਤ ਕਿੰਨੀ ਇਹਦਾ 3.5 ਲੱਖ ਸਾਢੇ 3 ਲੱਖ ਕੋਈ ਪਿਆਰ ਹੋਵੇ ਦਿੰਦੇ ਉਹ ਕਰ ਲਾਂਗੇ ਜਦੋਂ ਕੋਈ ਲਵੇ ਦੋਸਤੋ ਇਹ ਜਿਹੜੀ ਗੱਭਣ ਮੱਝ 3.5 ਲੱਖ ਰੁਪਏ ਦੀ ਕੀਮਤ ਹੈ ਪਿਆਰ ਮੁਹੱਬਤ ਕਹਿੰਦੇ ਨੇ ਕਰ ਲਾਂਗੇ ਦੂਸਰੀਆਂ ਦੋਵਾਂ ਦਾ ਜਨਾਬ ਪਹਿਲੇ ਨੰਬਰ ਵਾਲੀ ਹੈਗਾ ਸੀ 270 ਉਹਦੇ 'ਚ ਕਹਿੰਦੇ ਸੀ ਪਿਆਰ ਮੁਹੱਬਤ ਕਰ ਲਾਂਗੇ 16 ਲੀਟਰ ਦੁੱਧ ਦਿੰਦੇ ਥੱਲੇ ਇਹ ਦੂਸਰੇ ਨੰਬਰ ਵਾਲੀ ਕਾਲੀ ਸਿਆਹ ਛੋਟੀ ਆ ਗਈ ਇਹਨਾਂ ਵੀ ਦੂਸਰਾ ਸੁਗਾ 16 ਕਿਲੋ ਦੁੱਧ ਹੈ ਜੀ ਇਹਨਾਂ 2,60,000 ਪਿਆਰ ਮੁਹੱਬਤ ਕਹਿੰਦੇ ਨੇ ਕਰ ਲਾਂਗੇ ਇਹ ਗੱਭਣ ਮੱਝ ਜਨਾਬ 3.5 ਲੱਖ ਰੁਪਈਆਂ ਦੀ ਕੀਮਤ ਹੈ ਪਿਆਰ ਮੁਹੱਬਤ ਕਹਿੰਦੇ ਨੇ ਕਰ ਲਾਂਗੇ ਦੂਸਰਾ ਸੁਗਾ ਸੋਹਣਾ ਮਾਸ਼ਾਅੱਲਾ ਹਰ ਪਾਸੋਂ ਸੋਹਣੀ ਚੰਗਾ ਵਾਨਾ ਕੱਢਿਆ ਬਾਕੀ ਜਨਾਬ ਅਗਰ ਕਿਸੇ ਮੇਰੇ ਦੋਸਤ ਨੂੰ ਪਸੰਦ ਆ ਜਾਂਦੀ ਸਾਡੇ ਨਾਲ ਰਾਬਤਾ ਕਰ ਸਕਦਾ 0307-6563-655 ਸਾਡਾ ਵਟਸਐਪ ਨੰਬਰ ਹੈ ਜੀ ਉਮੀਦ ਹੈ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਗੀ ਮਿਲਦੇ ਹਾਂ ਅਗਲੀ ਵੀਡੀਓ ਖੁਦਾ ਹਾਫਿਜ਼।